ਸੂਬੇ ਅੰਦਰ ਅਨੇਕਾਂ ਮਾਮਲੇ ਸਾਹਮਣੇ ਆਉਂਦੇ ਹਨ ਜਿਸ ਵਿੱਚ ਜ਼ਿਆਦਾਤਰ ਔਰਤਾਂ ਵੱਲੋਂ ਬਲਾਤਕਾਰ ਨੂੰ ਲੈ ਕੇ ਆਰੋਪ ਲਗਾਏ ਜਾਂਦੇ ਹਨ ਕਿ ਉਹਨਾਂ ਨਾਲ ਬਲਾਤਕਾਰ ਵਰਗੀ ਘਿਨੌਣੀ ਹਰਕਤ ਕੀਤੀ ਗਈ ਹੈ। ਪਰ ਜੋ ਮਾਮਲਾ ਫਿਰੋਜ਼ਪੁਰ ਦੇ ਹਲਕਾ ਗੁਰੂ ਹਰ ਸਾਹਿਬ ਤੋਂ ਸਾਹਮਣੇ ਆਇਆ ਹੈ ਉਸਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਜਿੱਥੇ ਇੱਕ ਔਰਤ ਵੱਲੋਂ ਨਹੀਂ ਬਲਕਿ ਇੱਕ ਲੜਕੇ ਵੱਲੋਂ ਥਾਣਾ ਗੁਰੂ ਹਰ ਸਾਹਿਬ ਵਿੱਚ ਕੰਪਲੇਂਟ ਦਰਜ ਕਰਾਈ ਗਈ ਹੈ ਕਿ ਇੱਕ ਵਿਆਹ ਦੌਰਾਨ ਇੱਕ ਲੜਕੀ ਵੱਲੋਂ ਉਸ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਗਏ ਹਨ, ਉਹ ਵੀ ਇੱਕ ਵਾਰ ਨਹੀਂ ਬਲਕਿ ਕਈ ਵਾਰ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਦੇ ਥਾਣਾ ਗੁਰੂ ਹਰ ਸਾਹਿਬ ਵਿੱਚ ਇੱਕ ਨਾਬਾਲਗ ਲੜਕੇ ਵੱਲੋਂ ਇੱਕ ਕੰਪਲੇਂਟ ਦਰਜ ਕਰਵਾਈ ਗਈ ਹੈ ਜਿਸ ਵਿੱਚ ਉਸਨੇ ਆਰੋਪ ਲਗਾਏ ਹਨ ਕਿ ਇੱਕ ਲੜਕੀ ਨੇ ਉਸਦਾ ਬਲਾਤਕਾਰ ਕੀਤਾ ਹੈ। इस संबंधी जानकारी दिंदिया ASI आत्मा सिंह ने दस्या कि मनप्रीत सिंह पुत्र जसवंत सिंह वासी पिंड सैदे के मोहन ने एक कंप्लेंट दर्ज कराई है जिस विच उसने दस्या कि बीते दिन अपनी रिश्तेदारी विच व्याह ते गए सन, जिथे उसनू लड़की सरोज नाली मिली अते उसने लड़के नाल गलबात कर अपनी गल्लां विच फसा लिया अते लड़के नू एक कमरे विच लै गई जिथे उसने लड़के नाल जबरदस्ती शरीरक संबंध बनाए हन, जिस तो बाद लड़के दे बयाना ते अगे दी कारवाई की जा रही है। दूसरे पासे जो लड़की अते लड़की दे परिवारक मैंबरां नाल गलबात की गई तो उन्हां अपने उपर लगे सब आरोपां नूं झूठा दस्या। उन्हां कहा कि लड़की वल्लों नहीं बल्कि लड़के ने उन्हां दी लड़की नाल जबरदस्ती बलात्कार किया है जिस नूं लैके उह थाने दे चक्कर कट रहे ने, पर पुलिस उन्हां दी कोई सुनवाई नहीं कर रही। पर इस पूरे मामले नूं लैके लड़के नाल भी संपर्क करन दी कोशिश की जा रही है पर लड़का सामने आउण लई तैयार नहीं। इतों तक कि लड़के ने अपना नंबर भी बंद रखा हुआ है, जिस तों बाद यही अंदाजा लगाया जा सकता है कि अगर लड़का सचमुच जबरदस्ती का शिकार होया है तो वह सामने क्यों नहीं आ रहा, क्यों नहीं अपना पक्ष मीडिया सामने रख रहा। इस तों तो यही जापता है कि लड़की नूं जान बुझ के फसाउण दी कोशिश की जा रही है, पर असल सच की है ये तो जाँच तो बाद ही पता चलेगा। फिलहाल पुलिस वालों इस मामले की जाँच की जा रही है। की होया था? मनप्रीत सिंह सैदे के मोहन ते मैं व्याह ते गई सी, साडे रिश्तेदारां दे व्याह ते उत्थे मनप्रीत सिंह मैनू मिलिया ते उत्थे उन्हें मेरे नाल जबरदस्ती कीती गी, जबरदस्ती रिलेशन बनाए गए। उस तो बाद मेरे घर पता लग गया ते उस दे घर दा परिवार इत्थे आए सीगे, मेरे घर रिश्ता पक्का करके गए गए कि कहिंदे सी असीं व्याह के लैके जावांगे। तो व्याह उस तो बाद इन्होंने मतलब टाइम पा के तो हुण मैनू जवाब दिंदे ने, जो जवाब दिता तो उस तो बाद मामी मामा भी आया सीगा, जो रिश्ता पक्का करके गए सीगे मामी मामा आया सीगा ते माता पिता आए सीगे जसवंत सिंह ते माता बिमला राणी ते मामी ए सैदे के मोहन दे रहने वाले ने ते मामी मामा आए सीगे पाछो बाई ते शंगारा मामा ए चक पंजे क्या तो आए सीगे ए उत्थों दे रहने वाले ने आए सीगे रिश्ता पक्का करके गए सीगे ते कहंदे सीगे कि असी व्याह के लैके जावांगे। तो उस तो बाद मेरे ता जो ये आए थे उस तो उदो मेरे मासी भी सानू मिलन आए से साडे घर, उन्होंने सामने इन्होंने मतलब पक्का किया रिश्ता ते वह कहंदे सी असी जल्दी दसांगे व्याह के लैके जावांगे, मैनू हाथ फेर के गए सिर ते उस तो बाद की तुहानू जवाब फिर मनप्रीत सिंह ने मैनू जवाब दिता कि मैं नहीं विआह करवाउणा गा तेरे नाल। मैं क्या कह तो नहीं विआह कराउणा ते मैनू कहिंदा सीगा कि आ जा, मैं कहा सीगा कि कह तो नहीं विआह कराउणा ते कह तेरे मम्मी डैडी तां करके गया सी इत्थे रिश्ता पक्का करके ने, हुण तां अपना रिश्ता हो गया है। ते फिर मैनू कहिंदा आ जा आपां बह के गल करदे आ। जदों मैं उत्थे पुछण गई सीगी ते गल करन गई सी तो उत्थे इन्हां ने बकायदा मैनू कुटमार कीती गी, सारा परिवार घर च हाजर सीगा। ताया गुरचरण सिंह जो खुद नूं मुलाजम दसदा है उन्हें मैनू पहला कई मारी गई, कई चुकी, मैं पिछा हट गई, फिर उसने कुर्सी मारी मेरे बैकसाइड शोल्डर ते वजी गई नैक ते। ते उस तो बाद पूना राणी मेरे कपड़े फाड़न लगी, गल पै गई, मैनू चपेड़ा मारियां गईयां।
ਫਿਰ ਮੇਸ਼ ਕੌਰ ਵੀ ਦੋ ਵਾਲਾਂ ਤੋਂ ਫੜ ਕੇ ਮੈਨੂੰ ਥੱਲੇ ਸੁੱਟਿਆ ਉਹਨਾਂ ਨੇ ਕਿ ਸਾਨੂੰ ਮੈਨੂੰ ਬਹੁਤ ਜ਼ਿਆਦਾ ਇਹਨਾਂ ਨੇ ਕੁੱਟਮਾਰ ਕੀਤੀ ਗੀ ਅਤੇ ਬੇਇੱਜ਼ਤ ਕਰਕੇ ਅਤੇ ਇਹਨਾਂ ਨੇ ਮੈਨੂੰ ਬਹੁਤ ਬੇਰਹਿਮੀ ਨਾਲ ਮਾਰਿਆ ਗਾ। ਹਾਂਜੀ ਮੇਰੇ ਕੱਪੜੇ ਵੀ ਫੜੇ ਆ ਇਹਨਾਂ ਨੇ ਅਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਨੇ ਮੇਰੀਆਂ ਲੱਤਾਂ ਤੋਂ ਫੜ ਕੇ ਮੈਨੂੰ ਘਰ ਵਿੱਚ ਘੜੀਸਿਆ। ਮਾਂ ਦੋਨਾਂ ਮਾਵਾਂ ਪੁੱਤਰਾਂ ਨੇ ਮੇਰੇ ਪੇਟ 'ਚ ਲੱਤਾਂ ਮਾਰੀਆਂ ਗੀਆਂ। ਜੀ ਨਹੀਂ ਮੈਂ ਉੱਥੇ ਕੰਪਲੇਂਟ ਦਿੱਤੀ ਸੀਗੀ 19 ਤਰੀਕ ਨੂੰ ਗੁਰੂਵਾਰ ਸਾਹਿਬ ਥਾਣੇ ਵਿੱਚ ਕੰਪਲੇਂਟ ਦਿੱਤੀ ਸੀਗੀ। ਇਹਨਾਂ ਨੇ ਪੁਲਿਸ ਵਾਲਿਆਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਗੀ ਅਤੇ ਉਲਟਾ ਮੈਨੂੰ ਡਰਾਉਂਦੇ ਧਮਕਾਉਂਦੇ ਨੇ ਕਹਿੰਦੇ ਨੇ ਕਿ ਤੂੰ ਇੱਦਾਂ ਕਰਕੇ ਰਾਜ਼ੀਨਾਮਾ ਕਰ ਲੈ ਕਹਿੰਦੇ ਨੇ ਤੂੰ ਪੈਸੇ ਲੈ ਕੇ ਰਾਜ਼ੀਨਾਮਾ ਲੈ ਕਰ ਲੈ ਪਰ ਜੀ ਮੈਨੂੰ ਮੈਂ ਮੇਰੀ ਇਹ ਮੰਗ ਹੈ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਜਿਸ ਇਨਸਾਨ ਨੇ ਮੇਰੇ ਨਾਲ ਉਹਦੇ ਵਿੱਚ ਮੈਨੂੰ ਇਹ ਪਤਾ ਲੱਗਿਆ ਇੱਕ ਉਲਟਾ ਇਹਨਾਂ ਨੇ ਹੋਰ ਮੇਰੇ 'ਤੇ ਬਣਾ ਕੇ ਮੇਰੇ 'ਤੇ ਦਰਜ ਕਰ ਦਿੱਤਾ ਹੈਗਾ ਕਾਰਵਾਈ ਮੇਰੇ 'ਤੇ ਕਰਵਾਤੀ ਹੈ ਝੂਠਾ ਮੁਕਦਮਾ ਦਰਜ ਕਰਾਤਾ ਹੈ ਮੁੰਡਾ ਮੇਰੇ ਨਾਲ ਜ਼ਬਰਦਸਤੀ ਕਰ ਰਿਹਾ ਹੈ ਅਤੇ ਉਹਨਾਂ ਨੇ ਇੱਕ ਹੋਰ ਮੇਰੇ 'ਤੇ ਪਾ ਦਿੱਤਾ ਹੈਗਾ ਨਜਾਇਜ਼ ਕਾਰਵਾਈ ਪਾ ਦਿੱਤੀ ਹੈ ਬਲਕਿ ਮੈਂ ਸਰਕਾਰ ਕਾਨੂੰਨ 'ਤੇ ਇਹ ਮੰਗ ਕੀਤੀ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਇਨਸਾਨ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਂ ਇਹਨਾਂ ਨੂੰ ਵੋਟ ਪਾਈ ਸੀਗੀ ਕਿ ਇਹ ਇੱਕ ਆਮ ਆਦਮੀ ਦੀ ਸੁਣਨਗੇ ਪਰ ਅੱਜ ਤੱਕ ਮੈਨੂੰ ਪਤਾ ਲੱਗਿਆ ਇਹਨਾਂ ਨੇ ਕੁਛ ਨਹੀਂ ਕੀਤਾ ਇਹ ਕੋਈ ਨਾਮ ਦੀ ਸਰਕਾਰ ਹੈ ਕੁਛ ਨਹੀਂ ਕਰ ਰਹੀ ਗੀ ਨਹੀਂ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਮੈਂ ਜਾਣੀ ਹਾਂ ਉਲਟਾ ਮੈਨੂੰ ਡਰਾਉਂਦੇ ਧਮਕਾਉਂਦੇ ਨੇ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਉਲਟਾ ਮੇਰੇ 'ਤੇ ਨਜਾਇਜ਼ ਕਾਰਵਾਈ ਬਣਾ ਕੇ ਅਤੇ ਪਰਚਾ ਕੱਟ ਰਹੇ ਨੇ ਨਹੀਂ ਜੀ ਮੇਰਾ ਕੋਈ ਦਰਜ ਨਹੀਂ ਕੀਤਾ ਇਹਨਾਂ ਨੇ ਜਿੱਥੇ ਵਿਆਹ ਸੀਗਾ ਮੇਰੇ ਨਾਲ ਕਈ ਜਗ੍ਹਾ 'ਤੇ ਇਹਨੇ ਸਰੀਰਕ ਸੰਬੰਧ ਬਣਾਏ ਗਏ ਵਿਆਹ ਦਾ ਝਾਂਸਾ ਦੇ ਕੇ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ ਅਤੇ ਵਿਆਹ ਦਾ ਝਾਂਸਾ ਦੇ ਕੇ ਮੇਰੇ ਨਾਲ ਰਿਲੇਸ਼ਨ ਬਣਾਉਂਦਾ ਰਿਹਾ ਮੇਰੀ ਇਹ ਕੋਈ ਨਹੀਂ ਇੱਦਾਂ ਦੀ ਹੈਗੀ ਸੀਗੀ ਮੈਂ ਇਹਦੇ ਵਿੱਚ ਨਹੀਂ ਹੈਗੀ ਸੀਗੀ ਮੈਂ ਉਹਨੂੰ ਮਨ੍ਹਾ ਕਰਦੀ ਰਹੀ ਪਰ ਉਹਨੇ ਕਹਿੰਦਾ ਸੀ ਕਿ ਮੈਂ ਵਿਆਹ ਕਰਵਾਵਾਂਗਾ ਵਿਆਹ ਦਾ ਝਾਂਸਾ ਦੇ ਕੇ ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ ਮੇਰੀ ਇਹ ਮੰਗ ਹੈ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਅਤੇ ਮੇਰਾ ਮੈਡੀਕਲ ਕਰਵਾ ਕੇ ਅਤੇ ਮੇਰੇ ਇਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਾਂਜੀ ਮੇਰੀ ਲੜਕੀ ਹੈ ਜੀ ਕਿੱਥੇ ਗਏ ਸੀ ਅਸੀਂ ਉੱਥੇ ਵਿਆਹ 'ਤੇ ਮੁੰਡੇ 'ਤੇ ਗਏ ਸੀ ਉੱਥੇ ਮੁੰਡੇ ਮਨਪ੍ਰੀਤ ਨੇ ਗੁੜੀਆ ਨਾਲ ਜ਼ਬਰਦਸਤੀ ਕੀਤੀ ਰਿਲੇਸ਼ਨ ਬਣਾਏ ਉੱਥੇ ਵੀ ਸਰੀਰ ਸੰਬੰਧ ਬਣਾਏ ਬਾਅਦ 'ਚ ਵੀ ਅਸੀਂ ਪੁਲਿਸ ਦੇ ਗਏ ਉੱਥੇ ਪੁਲਿਸ ਵਾਲਿਆਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅਸੀਂ ਬਹੁਤ ਅਪੀਲ ਕਰਦੇ ਹਾਂ ਵੀ ਜਿਹੜੀ ਸਰਕਾਰਾਂ ਸਾਡੀਆਂ ਆਮ ਆਦਮੀ ਪਾਰਟੀ ਦੀ ਮੰਗ ਕਰ ਰਹੇ ਹਾਂ ਵੀ ਜੋ ਅਸੀਂ ਪੁਲਿਸ 'ਤੇ ਕੁਛ ਵੀ ਅਪੀਲ ਲਾਉਂਦੇ ਸੀ ਉਹਨਾਂ ਕੋਈ ਸਾਡੀ ਸੁਣੀ ਨਹੀਂ ਅਸੀਂ ਤੁਹਾਡੇ 'ਤੇ ਮਿਹਨਤ ਲਾਈ ਹੈ ਆਮ ਆਦਮੀ ਪਾਰਟੀ 'ਤੇ ਵੀ ਸਾਡੀਆਂ ਸਰਕਾਰਾਂ ਨਵੀਆਂ ਆਈਆਂ ਨੇ ਅਸੀਂ ਸਰਕਾਰ ਨੂੰ ਇਹੋ ਹੀ ਮੰਨਿਆ ਹੈ ਵੀ ਸਾਡੀ ਆਮ ਆਦਮੀ ਪਾਰਟੀ ਸਾਡੀ ਸਹੂਲਤ ਕਰੇਗੀ ਸਾਡੀ ਕੋਈ ਸੁਣਵਾਈ ਨਹੀਂ ਕਿਤੇ ਨਹੀਂ ਹੋਈ ਅਸੀਂ ਦਿਨ ਭਰ ਰਾਤ ਰੋਂਦੇ ਫਿਰਨੇ ਸਾਡੀ ਬੱਚੀ ਦੀ ਤਾਂ ਜ਼ਿੰਦਗੀ ਬਰਬਾਦ ਉਹਨਾਂ ਕਰਤੀ ਸਾਡੀ ਵੀ ਕਰਤੀ ਨਾਲ ਸਾਡੇ 'ਤੇ ਮੁਕੱਦਮਾ ਉਹਨਾਂ ਇਹ ਲਾਇਆ ਹੈ ਵੀ ਕੁੜੀ 'ਤੇ ਝੂਠੇ ਮੁਕੱਦਮੇ ਲਾ ਕੇ ਅਤੇ ਵੀ ਇਹਨੂੰ ਗਲਤ ਪਾਸੇ ਵੀ ਵਿੱਚ ਉਹਨੂੰ ਦਬਾਉਂਦੇ ਨੇ ਅਤੇ ਵਿੱਚ ਮਾਰਦੇ ਨੇ ਵੀ ਆਉਂਦੇ ਨੇ ਵੀ ਇਹਦੇ 'ਤੇ ਇਲਜ਼ਾਮ ਲਾ ਕੇ ਅਤੇ ਅਸੀਂ ਇਹਨੂੰ ਵਿੱਚੇ ਰੱਖੀਏ ਉਹ ਜੋ ਮੁੰਡੇ ਨੇ ਸਰੀਰ ਸੰਬੰਧ ਬਣਾਏ ਨੇ ਖੁਦ ਪਰਚੇ ਦਰਜ ਕਰਾਉਂਦਾ ਪਿਆ ਸਾਡੇ 'ਤੇ ਜ਼ਬਰਦਸਤੀ ਤੁਸੀਂ ਜਾਣ ਕਰ ਜੇ ਤੁਸੀਂ ਜਾਣਦੇ ਜੇ ਸਰਕਾਰ ਕਹਿੰਦੀ ਸੀ ਬਿਲਕੁਲ ਝੂਠੇ ਮੁਕੱਦਮੇ ਨਹੀਂ ਦਰਜ ਕੀਤੇ ਜਾਣਗੇ ਤੁਹਾਡਾ ਕੀ ਕਹਿਣਾ ਹੈ ਸਾਡਾ ਇਹ ਵੀ ਝੂਠੇ ਮੁਕੱਦਮੇ ਸਰਕਾਰ ਪੁਲਿਸ ਕਰ ਰਹੀ ਧੱਕੇ ਨਾਲ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜਿਹੜਾ ਇੱਕ ਉਹਦਾ ਤਾਇਆ ਮੁੰਡੇ ਦਾ ਉਹ ਵੀ ਸਾਡੇ ਨਾਲ ਜਿੱਥੇ ਵੀ ਮਿਲਦਾ ਮੁਲਾਜ਼ਮ ਹੈ ਪੱਤਰ ਵੀ ਚਿੱਠੀ ਪੱਤਰ ਦਿੰਦਾ ਸਾਨੂੰ ਨਾ ਜਿੱਥੇ ਵੀ ਮਿਲਦਾ ਅੱਖਾਂ ਕੱਢ ਕੱਢ ਕੇ ਵੇਖਦਾ ਹੈ ਅਸੀਂ ਤਾਂ ਆਪਦੀ ਧੀ ਦੇ ਪਿੱਛੇ ਤੁਰੇ ਫਿਰਨੇ ਬੱਚੀ ਦੇ ਸਾਡੀ ਸਰਕਾਰ ਅੱਗੇ ਹੀ ਇਨਸਾਫ ਦੇਵੇ ਅਸੀਂ ਆਮ ਆਦਮੀ ਪਾਰਟੀ ਦੇ ਅੱਗੇ ਮਿੰਨਤਾਂ ਕਰਦੇ ਹਾਂ ਵੀ ਸਾਡੀ ਜ਼ਰੂਰ ਸਰਕਾਰ ਸਾਡੀ ਸੁਣੂਗੀ ਇਹ ਗੱਲ ਇਸ ਤਰ੍ਹਾਂ ਮੁਕੱਦਮਾ ਪਹਿਲੇ ਕੁੜੀ ਨੇ ਦਰਜ ਕਰਵਾਇਆ ਸੀਗਾ
87 नंबर मुकदमा 22/4/2022 का छेड़छाड़ का। ये जड़ा मुंडा है मनप्रीत सिंह, पुत्र हैगा जसवंत सिंह, ये पिंड मोहन सैदे के मोहन रहने वाला। ये अपने रिश्तेदारी के विआह ते गए थे राणा पंज ग्राई, तो उत्थे जिहड़ी लड़की सरोई राणी इहनूं मुंडे नूं विआह दे विच मिले, तो विआह दे विच इकट्ठे होण दे नाल इहनां दे आपस विच उत्थे कुड़ी इहनूं बुलाया तुसीं कित्थों आए हो, इह कहिंदा जी मैं फलाने पिंड दा रहिण वाला इत्थे विआह ते आया, तो इत्थों इहनूं आपस विच गल्लां बातां करन लग पै। तो रात नूं मुड़ के जदों सारा परिवार रिश्तेदार इकट्ठे हुए थे उत्थे सौ गए, तो मुड़ के कुड़ी इहनूं अपने की कहिंदे आ कुड़ी इहनूं अपने गल्लां दे विच फसा के इहनूं कहिंदी मेरे नाल अपने सोशल मीडिया ते तुसीं गल्लबात करदे हो कि नहीं कितें ऐप्स दे विच, इह कहिंदा मैं कोई वरतों नहीं ऐप्स की करदा। तो मुड़ के इहनां दी आपस विच गल्लबात करन लग पई रात जदों सारे सौ गए, तो यह मुंडे की उम्र घट सी 16.5 साल सी उदों, तो कुड़ी धक्के इहनूं शरीरक संबंध बनाने वास्ते कह रही थी, इहनूं कमरे दे विच लै गई उत्थे इहदे नाल शरीरक संबंध बनाए। हाँ जी, कुड़ी हैगी सरोई राणी, पुत्री किशोर सिंह वासी हैगी बेटू कदीम अमदोड़ रहन वाले आ, उहदे ते परचा दर्ज हो गया। लड़के वालों कीता गया? हाँ, लड़के वालों 506/4 पासपोर्ट का परचा दर्ज किया गया जी, बाकी तफ्तीश जारी है।